ਪੈਸੇ ਵਾਲੀ ਗੱਲ ਹੁੰਦੀ ਤੇ ਫਿਰ ਅਸੀਂ ਕਿਉਂ ਮਤਲਬ ਇੰਨਾ ਜੇਲਾਂ ਕੱਟਦੇ ਰਹਿੰਦੇ ਧੱਕੇ। ਮਨ 'ਚ ਤੁਹਾਡੇ ਭਾਵਨਾ ਹੈ ਕਿ ਮੈਂ ਵੀ ਇਹ ਕੰਮ ਕਰਨਾ? ਭਾਵਨਾ ਸੀ। ਕੀ ਉਦੋਂ ਕੀ ਸੋਚਦੇ ਸੀ ਤੁਸੀਂ? ਉਦੋਂ ਜੀ ਲਹਿਰ ਹੀ ਐਸੀ ਉੱਚੀ ਤੇ ਸੁੱਚੀ ਲਹਿਰ ਸੀ, ਕਿਉਂਕਿ ਉਹਨਾਂ ਦੇ ਬੋਲ ਬਾਣੇ ਹੀ ਇਹੋ ਜਿਹੇ ਸੀ ਕਿ ਇਹ ਜਿਹੜਾ ਮੋਰਚਾ ਆਪਾਂ ਜਿੱਤਣਾ। ਉਹਨਾਂ ਨੂੰ ਵੇਖ ਕੇ ਤੁਸੀਂ ਪ੍ਰਭਾਵਿਤ ਹੋ ਗਏ? ਉਹਨਾਂ ਦਾ ਜੀਵਨ ਕਿੱਦਾਂ ਦਾ ਹੁੰਦਾ ਸੀ ਉਦੋਂ? ਜੀਵਨ ਜੀ ਬਹੁਤ ਵਧੀਆ, ਚੜ੍ਹਦੀ ਕਲਾ ਚ ਸੀ। ਬਾਣੇ ਵਾਲੇ ਸੀ? ਬਾਣੀ